नमस्कार, आप देख रहे हैं तेजस 24 न्यूज और मैं हूँ आपके साथ कीर्ति सिंह। आइए नजर डालते हैं खबर की ओर। असीं भगवंत मान दा सब तो पहला जी आया कहने जी, साडे पंजाब नूं जिहड़ा और हीरा मिलिया, असीं पूरी अपनी कोशिश करांगे, पूरी वाह लावांगे हीरे नूं जिता के और पूरे पंजाब दे विच चमकाउण दी कोशिश करांगे। आम मेरा पिंड आसला जी, नाम मेरा जसपाल सिंह, रणवीर सिंह भुल्लर दे नाल मोढ़े नाल मोढ़ा जोड़ के चलांगे। असीं जिवें भी पिंड तों काफला लै के तुरे आ, ਇੱਦਾਂ ਹੀ ਚੱਲਦੇ ਰਵਾਂਗੇ। ਔਰ ਪਿਛਲੇ 5 ਸਾਲ ਕਾਂਗਰਸ ਨੇ ਜੋ ਵੀ ਕੀਤਾ ਉਸ ਤੋਂ ਬਾਅਦ ਤੁਸੀਂ ਕਹਿਣਾ ਚਾਹੋਗੇ? ਅਸੀਂ ਇਹ ਕਹਿੰਦੇ ਵੀ ਜਿੰਨਾ ਵੀ ਅਕਾਲੀਆਂ ਤੇ ਕਾਂਗਰਸੀਆਂ ਨੇ ਧੱਕਾ ਹੀ ਕੀਤਾ, ਸਾਡੀ ਕੋਈ ਕਿਸੇ ਤਰ੍ਹਾਂ ਦੀ ਸੁਣਾਈ ਨਹੀਂ ਇਹਨਾਂ ਕੀਤੀ, ਨਾ ਕਿਸੇ ਪਿੰਡ ਨੂੰ ਵਿਕਾਸ ਕੀਤਾ, ਨਾ ਨਿਕਾਸ ਕੀਤਾ। ਅਸੀਂ ਕਾਂਗਰਸੀਆਂ ਨੂੰ ਨਾ ਵੋਟ ਅੱਜ ਦਈਏ ਤੇ ਨਾ ਵੋਟ ਕੱਲ੍ਹ ਦਈਏ, ਅਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਲਕਾਲੀਆਂ ਝੰਡੀਆਂ ਵਿਖਾਵਾਂਗੇ, ਆਮ ਆਦਮੀ ਪਾਰਟੀ ਨੂੰ ਜਿਤਾ ਕੇ ਪੂਰੇ ਪੰਜਾਬ ਵਿੱਚ ਲੈ ਕੇ ਜਾਵਾਂਗੇ। ਚੱਲੇਗਾ ਵੀ ਚੱਲੇਗਾ। ਭਾਜੀ ਭਗਵੰਤ ਮਾਨ ਜੀ ਆ ਰਹੇ ਨੇ ਅੱਜ ਤੇ 2022 ਦੀਆਂ ਚੋਣਾਂ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਭਾਈ ਬੜਾ ਉਤਸ਼ਾਹ ਜਨਤਾ ਜੀ, ਇੱਧਰ ਵੇਖੋ ਤੁਸੀਂ ਸਾਰੇ ਪਾਸੇ ਕੈਮਰਾ ਘੁਮਾਓ, ਤੁਹਾਨੂੰ ਆਪੇ ਹੀ ਪਤਾ ਲੱਗੂਗਾ ਵੀ ਲੋਕ ਕਿੰਨਾ ਬਦਲਾਅ ਚਾਹੁੰਦੇ ਨੇ। ਹਾਂਜੀ, ਲੋਕ ਦਿਲੋਂ ਬਦਲਾਅ ਚਾਹ ਰਹੇ ਨੇ। ਹੁਣ ਤੁਹਾਨੂੰ ਮੁੱਦੇ ਸਾਰੇ ਪਤਾ ਹੀ ਹੈ, ਭਲੀ ਭਾਂਤੀ ਹਰੇਕ ਨੂੰ ਪਤਾ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ। ਵਾਰ ਆਪਾਂ ਹੁਣ ਕੀ ਕਹੀਏ, ਪਰ ਹੁਣ ਲੋਕ ਬਦਲਾਅ ਚਾਹੁੰਦੇ ਨੇ। ਇਸ ਚੈਨਲ ਦੇ ਥਰੂ ਤੁਸੀਂ ਕੀ ਕਹਿਣਾ ਚਾਹੋਗੇ? ਬਸ ਚੈਨਲ ਦੇ ਥਰੂ ਇਹ ਕਹਿਣਾ ਚਾਹੁੰਦਾ ਵੀ ਸਾਰੀ ਜਨਤਾ ਨੂੰ ਇਹ ਅਪੀਲ ਹੈ ਵੀ ਵੱਧ ਚੜ੍ਹ ਕੇ ਭਗਵੰਤ ਮਾਨ ਦਾ ਵੀਰਤਾ ਸਾਥ ਦਿਓ, ਆਮ ਆਦਮੀ ਪਾਰਟੀ ਲਿਆਈਏ ਅਤੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਆਪਾਂ ਬਸ। ऐसी खबर से जुड़े रहने के लिए आप देखते रहिए तेजस 24 न्यूज।